सत श्री अकाल जी, तुसीं देख रहे हो अस टीवी। तां बठिंडा दे मिलटरी एरिया विच कतल होए चार फौजी नौजवानां दी मर्डर मिस्ट्री नूं पुलिस वल्लों सुलझा लिया गया है ते इक दोषी नूं गिरफ्तार किया गया है। दोषी होर कोई नहीं, उन्हां दा साथी सी, उन्हां दा साथी फौजी जवान ही सी जिस वल्लों सारी वारदात नूं अंजाम दित्ता गया। पहलां ओह पुलिस अधिकारियों नूं इह कह के गुमराह करदा रहा कि बाहरों आए दो व्यक्तियों वल्लों इस घटना नूं अंजाम दित्ता गया है, लेकिन जांच दे विच वड्डे खुलासे पुलिस वल्लों कीते गए ने। दस दईए कि कातल ने योजनाबद्ध तरीके नाल इस कतलेआम नूं अंजाम दित्ता। सब तो पहलां उसने 9 अप्रैल नूं इसाल राइफल चोरी कीती है ते फिर 12 अप्रैल नूं चार लोगों का कतल कर दिता। घटना का कारण आपसी दुश्मनी है ते उक्त मुलजम मानसिक तौर पर परेशान रहिंदा सी। फौज दे अधिकारियों ने घटना की हर पहलू तो जांच की, जबकि रक्षा मंत्रालय ने फौज मुखी मनोज पांडे को घटना की रिपोर्ट सौंपने लिए भी कहा। उन्होंने अपने पद्धर से टीम बना के घटना की जांच की। तत् सामने आए दसया जा रहा है कि छावनी के कांस्टेबल देसाई मोहन ने ही कतल की वारदात को अंजाम दिता। फौज के अफसरों पहला उस उत्ते शक सी, पर उन्होंने गंभीरता नाल जदों हर पहलू की जांच की तो पुलिस ने भी इस मामले में जांच शुरू कर दी। 2 दिन पहला 12 फौज कर्मचारियों जांच के शामिल होने लिए नोटिस भेजा गया, जिन्हां विचों 4 कोलों डुंघाई नाल पुछगिछ की गई। उन्होंने दसाई मोहन ने अपने जुर्म नूं कबूल लिया, घटना संबंधी सारी जानकारी दी। जानकारी मुताबिक उसने जांच अधिकारियों नूं दस्सिया कि उसने हरीश नाम के जवान की राइफल चोरी की सी, इस दे नाल ही 28 कारतूस भी सन। पोस्टमार्टम विच ये खुलासा होया कि 4 जवानों के कतल बंदूक विचों चलियां गोलियां नाल होया है। तोपखाना विच 80 मीडियम रेजीमेंट के 4 जवान कर्नाटक अते तमिलनाडु के रहने वाले सन। फिलहाल पुलिस ने दोषी खिलाफ़ कतल का मामला दर्ज करके उसनू गिरफ्तार कर लिया है। अगली कार्रवाई अमल में लियांदी जा रही है। जिक्र योग है कि बीती 12 अप्रैल में बठिंडा के मिलटरी स्टेशन गोलीबारी दौरान 4 लोगों की मौत आ जी हो गई सी, जिसते फौज समेत पुलिस को भी भाजना पै गई सन। इसलिए मौके पर एक इनफार राइफल आ जी वह भी चोरी हो गई सी, उसके कारतूस ने जोड़े वह भी गायब हो गए सन। तो कुछ इल्ज़ाम ने जोड़े वह भी दोषी वालों मारे गए जवानों पर लगाए गए हैं। की है पूरा मामला, की कहना है पुलिस अधिकारियों का इस पूरे मामले बारे, आओ देखते हाँ। और ਇਹੋ ਜਿਹੇ ਮਾਹੌਲ ਵਿੱਚ ਕੰਟੋਨਮੈਂਟ ਦੇ ਏਰੀਆ ਵਿੱਚ ਜਦੋਂ 4 ਜਵਾਨਾਂ ਨੂੰ ਕੋਈ ਬੰਦਾ ਮਾਰ ਕੇ ਚਲਾ ਜਾਏ ਤਾਂ ਉਹ ਚੀਜ਼ ਦੀ ਸੈਂਸਿਟੀਵਿਟੀ ਵੱਖਰੀ ਹੋ ਜਾਂਦੀ ਹੈਗੀ ਹੈ। ਉਸ ਤੋਂ ਬਾਅਦ ਕਾਫੀ ਅਫਵਾਹਾਂ ਵੀ ਉੜੀਆਂ ਕਿ 4-2 ਬੰਦੇ ਸੀਗੇ ਜਿਹੜੇ ਕੁੜਤਾ ਪਜਾਮਾ ਪਾ ਕਰਕੇ ਆਏ ਸੀਗੇ ਅੰਦਰ, ਔਰ ਉਹਨੇ ਆ ਕਰਕੇ ਇਹੋ ਜਿਹੀ ਘਟਨਾ ਨੂੰ ਅੰਜਾਮ ਦਿੱਤਾ ਜਿਹਦੇ ਨਾਲ ਸਾਨੂੰ ਸ਼ੱਕ ਹੋ ਗਿਆ ਕਿ ਕਿਤੇ ਟੈਰਿਸਟ ਇੰਸੀਡੈਂਟ ਨਾ ਹੋਵੇ। ਹਾਂਜੀ ਹਾਂ, ਬਟ ਜਦੋਂ ਆਪਾਂ ਇਨਵੈਸਟੀਗੇਸ਼ਨ ਇਹਦੀ ਸ਼ੁਰੂ ਕੀਤੀ ਅਗਲੀ ਤੇ ਸਾਨੂੰ ਇਹ ਕਲੀਅਰ ਹੋਇਆ ਕਿ ਜਿਹੜਾ ਇੱਕ ਵੈਪਨ ਕੁਝ ਇੱਕ ਦਿਨ ਪਹਿਲਾਂ ਚੋਰੀ ਹੋਇਆ ਸੀਗਾ ਇਨਸ਼ਾਸ ਰਾਈਫਲ, ਉਹਦੇ ਨਾਲ ਕੁਝ ਕਾਰਤੂਸ ਵੀ ਜਿਹੜੇ ਹੈਗੇ ਚੋਰੀ ਹੋਏ ਸੀਗੇ, ਉਹੀ ਵੈਪਨ ਜਿਹੜਾ ਹੈਗਾ ਉਹ ਇਸ ਇੰਸੀਡੈਂਟ ਵਿੱਚ ਯੂਜ਼ ਕੀਤਾ ਗਿਆ ਸੀ। ਔਰ ਸਾਨੂੰ ਪਤਾ ਹੈ ਕਿ ਜਦੋਂ ਇਹੋ ਜਿਹੇ ਇੰਸੀਡੈਂਟ ਵਿੱਚ ਕੋਈ ਵੈਪਨ ਇੰਟਰਨਲ ਯੂਜ਼ ਹੋਵੇ ਤਾਂ ਹਮੇਸ਼ਾ ਇਹ ਮੰਨਿਆ ਜਾਂਦਾ ਹੈ ਕਿ ਕੋਈ ਨਾ ਕੋਈ ਇੰਟਰਨਲ ਬੰਦਾ ਹੀ ਇਹਦੇ ਵਿੱਚ ਇਨਵੋਲਵ ਹੈ। ਆਰਮੀ ਦੇ ਨਾਲ ਸਾਡੀ ਚੰਗੀ ਜਿਹੜੀ ਹੈਗੀ ਹੈ ਸਰਚ ਆਪਰੇਸ਼ਨਸ ਔਰ ਤਫਤੀਸ਼ ਜਿਹੜੀ ਹੈਗੀ ਹੈ ਲਗਾਤਾਰ ਆਪਾਂ ਇੱਕ ਦੂਜੇ ਨੂੰ ਕੋਆਪਰੇਟ ਕਰਦੇ ਰਹੇ ਹਾਂ। ਔਰ ਇਨਵੈਸਟੀਗੇਸ਼ਨ ਕਰਦਿਆਂ ਹੋਇਆ ਕੱਲ੍ਹ ਸਾਨੂੰ ਇੱਕ ਬ੍ਰੇਕ ਥਰੂ ਮਿਲਿਆ ਜਦੋਂ ਆਪਾਂ ਕੁਝ ਇੱਕ ਬੰਦਿਆਂ ਨੂੰ ਸ਼ੱਕ ਦੇ ਆਧਾਰ 'ਤੇ ਪੁੱਛਗਿੱਛ ਵਾਸਤੇ ਆਪਣੇ ਕੋਲ ਬੁਲਾਇਆ ਹੋਇਆ ਸੀ ਅਤੇ ਜਿਹੜੇ ਬੰਦੇ ਨੇ ਸਾਨੂੰ ਇਤਲਾਹ ਦਿੱਤੀ ਸੀ ਕਿ 4:30 ਵਜੇ ਉਹਨੇ 2 ਬੰਦਿਆਂ ਨੂੰ ਕੁੜਤਾ ਪਜਾਮਾ ਪਾ ਕਰਕੇ ਭੱਜਦੇ ਹੋਏ ਦੱਸਿਆ ਹੈ, ਉਹਦੀ ਪੁੱਛਗਿੱਛ ਜਦੋਂ ਉਹ ਫਰਕ ਆਇਆ ਵਾਰ ਵਾਰ ਉਹ ਬਿਆਨਾਂ ਨੂੰ ਚੇਂਜ ਕਰ ਰਿਹਾ ਸੀ ਅਤੇ ਅਸੀਂ ਉਹਦੀ ਸਖਤਾਈ ਦੇ ਨਾਲ ਜਿਹੜੀ ਪੁੱਛਗਿੱਛ ਕੀਤੀ ਤਾਂ ਉਹਨੇ ਮੰਨਿਆ ਕਿ ਉਹ ਜਿਹੜੇ 4 ਜਵਾਨਾਂ ਨੂੰ ਮਾਰਿਆ ਗਿਆ ਹੈਗਾ ਉਹ ਉਹਦੇ ਵੱਲੋਂ ਹੀ ਮਾਰਿਆ ਗਿਆ, ਔਰ ਉਸਨੇ ਕੁਝ ਇੱਕ ਦਿਨ ਪਹਿਲਾਂ ਵੈਪਨ ਇਨਸਾਸ ਦਾ ਜਿਹੜਾ ਹੈਗਾ 20 ਕਾਰਤੂਸਾਂ ਦੇ ਨਾਲ ਮੈਗਜ਼ੀਨ ਸਮੇਤ ਤੇ 8 ਰਾਉਂਡ ਜਿਹੜੇ ਸੀਗੇ ਐਲਐਨਜੀ ਦੇ ਉਹ ਚੋਰੀ ਕੀਤੇ ਸੀਗੇ। ਇਸੇ ਮੰਤਵ ਨਾਲ ਕੀਤੇ ਸੀ ਕਿ ਇਹ ਪਰਸਨਲ ਬੰਦਿਆਂ ਦੇ ਨਾਲ, ਔਰ ਇਹ ਉਹਨਾਂ ਨੂੰ ਮੌਤ ਦੇ ਘਾਟ ਉਤਾਰਨਾ ਚਾਹੁੰਦਾ ਸੀ। ਜਦੋਂ ਮੌਕੇ ਦੀ ਆਪਣੀ ਪੜਤਾਲ ਸ਼ੁਰੂ ਕੀਤੀ ਗਈ ਸੀਗੀ ਸਾਡੀ ਸੀਆਈ ਦੀ ਟੀਮ, SHO ਕੈਂਟ, DSP ਸਾਹਿਬ ਔਰ FPD ਸਾਹਿਬ ਮੌਕੇ ਤੇ ਗਏ ਸੀ। ਉਦੋਂ ਸਾਨੂੰ 19 ਜਿਹੜੇ ਹੈਗੇ ਨੇ ਖਾਲੀ ਕਾਰਤੂਸ ਮੌਕੇ ਤੋਂ ਬਰਾਮਦ ਹੋਏ ਸੀਗੇ ਜਿਹੜੇ ਕਿ ਇਨਸਾਸ ਰਾਈਫਲ ਦੇ ਸੀਗੇ, ਜਿੱਥੋਂ ਇਹ ਵੀ ਕਲੀਅਰ ਹੋ ਗਿਆ ਸੀ ਕਿ ਇਨਸਾਸ ਰਾਈਫਲ ਮੋਸਟ ਪ੍ਰੋਬਬਲੀ ਜਿਹੜੀ ਹੈਗੀ ਹੈ ਜੋ ਚੋਰੀ ਹੋਈ ਹੈ ਉਹੀ ਇਹਦੇ ਇਸਤੇਮਾਲ ਹੋਈ ਹੈ। ਔਰ ਕੱਲ੍ਹ ਜਦੋਂ ਇਹਨੇ ਸਾਰਾ ਕੁਝ ਡਿਸਕਲੋਸ ਕੀਤਾ ਉਸ ਤੋਂ ਬਾਅਦ ਅਸੀਂ ਜਾ ਕਰਕੇ ਆਰਮੀ ਏਰੀਏ 'ਚ ਕਾਫੀ ਥੋਰੋ ਸਰਚ ਆਪਰੇਸ਼ਨ ਚਲਾਇਆ, ਔਰ ਇਹਦੀ ਨਿਸ਼ਾਨਦੇਹੀ ਤੇ ਆਪਾਂ ਉਦੋਂ ਕੁੱਲ 7 ਕਾਰਤੂਸ ਬਰਾਮਦ ਕੀਤੇ ਹੈਗੇ ਨੇ, ਜਿਹਦੇ ਵਿੱਚੋਂ 6 ਕਾਰਤੂਸ ਜ਼ਿੰਦਾ ਸੀਗੇ, ਜਿਹੜੇ ਇਹਨੇ 8 ਕਾਰਤੂਸ ਚੋਰੀ ਕੀਤੇ ਸੀਗੇ ਐਲਐਮਜੀ ਵਿੱਚ ਉਹ ਸੀ, ਔਰ ਇੱਕ ਮਿਸ ਫਾਇਰ ਹੋਇਆ ਸੀਗਾ ਜਦੋਂ ਇਹਨੇ ਬੰਦਿਆਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ
ਉਦੋਂ ਪਹਿਲਾ ਰਾਊਂਡ ਅਜੇ ਕੁੜੀ ਨੂੰ ਮਿਸਫਾਇਰ ਹੋਇਆ ਸੀਗਾ, ਜਿਹੜਾ ਇਹਨੂੰ ਹਾਰਟ ਦੀ ਜੇਬ ਵਿੱਚ ਆ ਲਿਆ ਸੀਗਾ। ਔਰ ਇੰਸੀਡੈਂਟ ਕਰਨ ਤੋਂ ਬਾਅਦ ਨੇੜੇ ਦੇ ਇੱਕ ਸੀਵਰੇਜ ਪਿੱਟ ਵਿੱਚ ਅੰਦਰ ਲੱਜਾ ਕਰਕੇ ਉਹ ਸਾਰੇ ਦੇ ਸਾਰੇ 8 ਕਾਰਤੂਸ ਜਿੰਦਾ ਤੇ ਇੱਕ ਜਿਹੜਾ ਯੂਜ਼ਡ ਕਾਰਟ੍ਰਿਜ ਸੀਗਾ ਉਹ ਤੇ ਵੈਪਨ, ਇਹ ਸਾਰੀ ਚੀਜ਼ਾਂ ਨੇ ਲਿਜਾ ਕਰਕੇ ਉਹਦੇ ਵਿੱਚ ਡੰਪ ਕਰਤੀਆਂ ਸੀਗੀਆਂ। ਵੈਪਨ ਸਾਨੂੰ ਉਸੇ ਦਿਨ ਬਰਾਮਦ ਹੋ ਗਿਆ ਸੀਗਾ ਔਰ ਬਾਕੀ ਦੇ ਕਾਰਤੂਸਾਂ ਵਿੱਚੋਂ 9 ਕਾਰਤੂਸਾਂ ਜੋ ਸਾਨੂੰ 7 ਕਾਰਤੂਸ ਬਰਾਮਦ ਹੋ ਗਏ ਨੇ। ਬਾਕੀ ਆਰਮੀ ਦੇ ਨਾਲ ਸਾਂਝਾ ਆਪਰੇਸ਼ਨ ਸਾਡਾ ਹਜੇ ਵੀ ਕੈਰਿੰਗ ਆਨ ਹੈ, ਉੱਥੇ ਚੱਲ ਰਿਹਾ ਹੈਗਾ। ਜਿਹੜੇ ਇੱਕ ਬੈਗ ਦੇ ਅੰਦਰ ਇਹਨੇ ਵੈਪਨ ਛੁਪਾ ਕੇ ਰੱਖਿਆ ਸੀਗਾ ਉਹ ਵੈਪਨ ਉਹ ਬੈਗ ਵੀ ਆਪਾਂ ਬਰਾਮਦ ਕਰ ਲਿਆ ਹੈ, ਤੇ ਜਿਹੜੇ ਕੱਪੜੇ 'ਚ ਇਹਨੇ ਲੁਕਾ ਕਰਕੇ ਕਾਰਤੂਸ ਰੱਖੇ ਸੀਗੇ ਉਹ ਆਪਾਂ ਕੱਪੜਾ ਵੀ ਬਰਾਮਦ ਕਰ ਲਿਆ। ਕਾਰਨ ਮੈਂ ਤੁਹਾਨੂੰ ਦੱਸ ਰਿਹਾ ਹੈਗਾ ਜੀ, ਪਰਸਨਲ ਰੰਜਿਸ਼ ਸੀਗੀ।